ਸਿਰ ਤੇਰ ਕੰਨੇ ਹੱਥ ਬਾਜਾਂ ਹਲੇ ਦਾ ਨਹੀਂ ਕੰਮ ਜਮਾਈਂ ਡਰਾਈਵਰਾਂ ਦਾ ਲੋਟ। ਹਾਂਜੀ ਬਾਬੇ ਹੋ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube ਚੈਨਲ ਤੇ। ਤੇ ਬਾਬੇ ਅੱਜ ਚੱਲਿਆ ਇੱਕ ਲੋਕਲ ਜੀ ਬਰਾਤ ਲੈਣ, ਹੈ 3-4-5 ਗੱਡੀਆਂ ਹਨ ਨਹੀਂ ਭਰਾ ਨਾਲ, ਤੇ ਉਹ ਕ੍ਰਿਸਟਾ ਲੈ ਕੇ ਆਇਆ ਭਰਾ, ਹੈ ਉਹ ਵੀ ਦਿਖਾਉਣੇ ਤੁਹਾਨੂੰ ਕ੍ਰਿਸਟਾ ਉਹਦੀ, ਨਾਲੇ ਕਰਦੇ ਹਾਂ ਰਿਵਿਊ। ਅਤੇ ਬਾਕੀ ਲਾਉਂਦੇ ਹਾਂ ਰੌਣਕ ਮੇਲਾ ਜਾ ਕੇ, ਹੈ 8 ਵਜੇ ਦਾ ਟਾਈਮ ਦਿੱਤਾ ਸੀ ਬੰਦੇ ਨੇ, 10 ਵੱਜ ਗਏ ਆ। ਮੈਂ ਪਹਿਲਾਂ ਕਿਹਾ ਸੀ, ਮੈਂ ਕਿਹਾ 11-12 ਵਜੇ ਤੋਂ ਪਹਿਲਾਂ ਲੋਕਲ ਬਰਾਤ ਤੋਰਨੀ, ਮੰਨੇ ਨਹੀਂ, ਕਹਿੰਦਾ ਨਹੀਂ ਬਾਈ 8 ਵਜੇ ਉਹਨਾਂ ਨੇ ਨੰਦ ਕਰਦੇ ਕਰਾਉਣੇ ਆ, ਤੇ ਹੁਣ ਸ਼ਹਿਰ ਘੁੰਮਣ ਲੱਗੇ ਉਹ ਟਾਈਮ ਪਾਸ ਕਰ ਲੱਗੇ, ਕਦੇ ਇੱਧਰ ਨੂੰ ਆਏ ਨੇ ਕਦੇ ਉੱਧਰ। ਆਇਆ ਤਾਂ ਬਾਬੇ ਉਹ ਕਹਿੰਦੇ ਅੱਜ ਮੁੰਡੇ ਚੱਲਿਆ ਬਰਾਤ ਲੈਣ, ਹੈ ਹਨੀ ਭਰਾ ਚੱਕ ਲਿਆ, ਹਨੀ ਭਰਾ ਕ੍ਰਿਸਟਾ ਵਾਲਾ ਹੋ ਗਿਆ, ਹੈ ਹੁਣ ਹਨੀ ਭਰਾਉਣ ਦਿਓ, ਮੁਬਾਰਕਾਂ ਭਰਾਵਾ, ਕ੍ਰਿਸਟਾ ਦਿਖਾਉਣੇ ਤੁਹਾਨੂੰ ਜੀ ਇੱਥੇ ਜਾ ਕੇ, ਹੈ ਅਤੇ ਫਾਸਟੈਗ ਮੈਂ ਕੈਂਸਲ ਕਰਾ ਲਈ, 81-44 ਆਪਾਂ ਦੇ ਦਿੱਤੀ ਸੀ, ਇਹ ਸਾਡੇ ਬੜੇ ਝਮੇਲੇ ਭਰਾਵਾ, ਉਹ ਜਿਹਨਾਂ ਨੂੰ ਗੱਡੀ ਦਿੱਤੀ ਉਹ ਕਹਿੰਦੇ ਪਰਚੀਆਂ ਡਬਲ ਡਬਲ ਕੱਟ ਹੋ ਜਾਂਦੀਆਂ, ਕੈਂਸਲ ਕਰਾ ਦਿਓ, ਬਸ ਘੋੜ ਜੀ ਕੀਤੀ, ਹੁਣ ਜਾ ਕੇ ਕਰਾਉਣੇ ਆ ਕੈਂਸਲ ਫਾਸਟੈਗ, ਇਹ ਵੀ ਬਹੁਤ ਝਮੇਲੇ ਆ, ਜਾਂ ਗੱਡੀ ਸੇਲ ਕਰਦੇ ਫਾਸਟੈਗ ਕੈਂਸਲ ਕਰਾਉਣਾ ਪੈਂਦਾ, ਇਹ 'ਚ 350-350 ਰੁਪਏ ਪਿਆ ਸੀ, ਉਹ ਵੀ ਕੱਟ ਹੋ ਗਿਆ, ਉਹ ਅਗਲੇ ਕਟਾਈ ਜਾਂਦੇ। ਪਰ ਫਾਸਟੈਗ ਮੈਂ ਪੱਟ ਕਰਕੇ ਨਾ ਨੰਬਰ ਤੋਂ ਚੱਕੀ ਜਾਂਦੇ ਨਾ, ਅੰਮ੍ਰਿਤਸਰ ਗਏ ਸੀ ਉਹ, ਨੰਬਰ ਤੋਂ ਸਕੈਨ ਹੋ ਜਾਂਦਾ। ਇਹ ਆਪਣੇ ਹੈ ਏਅਰਟੈਲ ਫਾਸਟੈਗ ਵਾਲੇ, ਇੱਥੋਂ ਲਵਾਈ ਆਪਾਂ ਫਾਸਟੈਗ। ਲੈ ਵੇ ਬਾਬੇ ਉਹ ਫਾਸਟੈਗ ਕੈਂਸਲ ਕਰਾਇਆ ਜਾਂਦਾ, ਕਹਿੰਦੇ 2 ਦਿਨ ਤੱਕ ਕੈਂਸਲ ਹੋਣਾ, 2 ਦਿਨ ਲੱਗ ਜਾਣੇ ਬੰਦਿਆਂ ਨੇ, ਕਾਹਨੂੰ ਜਾਣਾ ਅੰਮ੍ਰਿਤਸਰ, ਮੈਨੂੰ ਲੱਗਦਾ ਫਿਰ 600 ਲਾਊਗੇ, ਗਾਣਾ ਕੱਢੂਗੇ ਮਨੋ ਮਨੀ ਸਰ, ਤੁਸੀਂ ਜਾਣ ਕੇ ਨਹੀਂ ਕਰਾਉਂਦੇ, ਉਹਨਾਂ ਨੂੰ ਹਫ਼ਤਾ ਹੋ ਗਿਆ ਮੈਨੂੰ ਕਿਸੇ ਨੂੰ, ਪਰ ਟੈਨਸ਼ਨ ਜੀ ਨਹੀਂ ਲਈਦੀ ਆਪਾਂ, ਜੇ ਬੰਦਾ 3-4 ਵਾਰ ਜਾਂ ਤੇਰੇ ਫੋਨ ਨਾ ਕਰੇ ਜਾਂ ਤੇਰੇ ਟੈਨਸ਼ਨ ਲਈਦੀ ਨਹੀਂ, ਪਤਾ ਨਹੀਂ ਕਿਆ ਸ਼ਡਿਊਲ ਜਿਹਾ ਬਣ ਗਿਆ ਸਹੀ ਗੱਲ ਆ। ਅੱਜ 4th-5th ਵਾਰ ਫੋਨ ਆਇਆ, ਕਹਿੰਦੇ ਯਾਰ ਸਾਡਾ ਡਬਲ ਕੱਟ ਹੋ ਜਾਂਦਾ, ਅੱਜ ਗਏ ਫਾਸਟੈਗ ਕੈਂਸਲ ਕਰਾਉਣ, ਗੱਡੀ ਵੇਚੀ ਸਾਨੂੰ 1.5 ਮਹੀਨਾ ਹੋ ਗਿਆ ਫਾਸਟੈਗ ਅੱਜ ਕੈਂਸਲ ਕਰਾਇਆ, ਹੁਣ ਕਹਿੰਦੇ ਵੀ 2-3 ਦਿਨ ਲੱਗ ਜਾਣੇ ਇਹ ਕੈਂਸਲ ਹੋਣਾ, ਬੜੇ ਝਮੇਲੇ ਯਾਰ। RC ਦੀ ਫੋਟੋ ਕਾਪੀ ਲਈ, ਲਾਇਸੈਂਸ ਦੀ ਫੋਟੋ ਕਾਪੀ ਲਈ, ਆਧਾਰ ਕਾਰਡ ਦੀ ਫੋਟੋ ਕਾਪੀ ਲਈ, ਨੰਬਰ ਲਿਆ, ਅਤੇ ਬਾਕੀ ਹੁਣ ਦੇਖਦੇ ਕਦੋਂ ਦਾ ਕੈਂਸਲ, ਹਲੇ ਇਹਨੇ ਵੀ ਕਰਾਉਣਾ ਹੈ, ਆਪਣੀ ਗੱਡੀ ਦੇ ਦਿੱਤੀ ਨੇ ਵੀ ਨਹੀਂ ਕਰਾਇਆ, ਇਹ ਵੀ ਘੋੜ ਗਿਆ ਸਾਡੇ ਵਰਗਾ, ਮੁੰਡਾ ਕਹਿੰਦਾ ਭਾਜੀ ਮੈਨੂੰ ਟੂਰ ਲੈਣ ਦੇ ਫਿਰ ਆਏ ਤੇ ਕਰਾਏ। ਲੈ ਬਈ ਰਾਣੀ ਸੁੰਦਰ ਛੱਡੀ ਉਸੇ ਧਵਾਣ ਲਿਆ, ਹੈ ਲੱਗਦਾ ਕਾਲੂ ਬਾਈ ਨੇ ਧੋਤੀ ਹੈ, 1477 ਹੈ। ਲੈ ਬਈ ਆ ਗਏ ਆਪਣੇ ਕਾਲੂ ਬਾਈ ਕੋ, ਹੈ ਘਰ ਵਾਸਤੇ, ਅਤੇ ਆਪਣੇ ਹਿੰਮਤ ਭਰਾ ਲਈ ਰਾਣੀ ਸੁੰਦਰ ਹੈ, ਬੌਂਡ ਵਾਈਜ਼ਰ ਦੇਖੋ ਟਾਈਪ 2 ਦਾ, ਅਸੀਂ ਆਹ ਬੌਂਡ ਵਾਈਜ਼ਰ ਪਹਿਲਾਂ ਬਹੁਤ ਚੱਲੇ ਸੀ ਭਾਜੀ, ਸਹੀ ਗੱਲ ਆ, ਕਾਲੂ ਬਾਈ ਨੇ ਫਿਕਸ ਲਵਾਇਆ ਵਾ, ਪਰ ਵਧੀਆ ਲੱਗਦਾ ਵੀ ਟਾਈਪ 2 ਵਾਲਾ ਯਾਰ, ਗੱਡੀ ਨਾ ਮੂੰਹ ਤੇ ਮੂੰਹ ਜਿਹਾ ਵਧੀਆ ਲੱਗਦਾ ਨਾ ਲੁੱਕ, ਇਹਨੇ ਵਿੱਚ ਜਿਹੜੀਆਂ ਪਾਤੀਆਂ ਕਿੰਨੇ ਵਾਟ ਆ, 360 ਮਾਰੀ ਮਾੜੀ ਆ, ਦੇਖਾਂ ਇਸ਼ਕ ਜਗਾਈ ਜਾਂਦੇ ਮੁੰਡੇ, ਹੈ 360 ਵੀ ਨਾਲ, ਮੈਂ 300 ਪਾਈਆਂ ਬੇ ਪੈਂਦਾ ਪੜਾਕਾ ਬਾਬਿਓ, 360 ਵਾਟ ਹੈ ਮੈਕਸ ਲਿੰਕ, ਹੋਰ ਆਪਣੀ ਹੋਣੀ ਮੈਕਸ ਲਿੰਕ ਦੀ ਆਉਂਦੀ 360 ਦੀ, ਮੈਂ 360 ਮੈਕਸ ਲਿੰਕ ਦੀ ਨਹੀਂ ਆਉਂਦੀ 300 ਵਾਟ, ਮੈਂ ਵੀ ਪਵਾਈਆਂ ਹੁਣ, ਮੈਂ ਵੀ ਪਵਾਈਆਂ ਹੁਣ, ਮੈਂ ਵੀ ਹੋਰ ਕੰਪਨੀ ਦੀਆਂ ਪਵਾਈਆਂ 300 ਓਕੇ, ਕਿੰਨੇ ਦੀਆਂ ਪਈਆਂ, ਇੰਨੇ ਕੁ ਦੀਆਂ, ਮੇਰੇ 55 ਦੀਆਂ ਪਵਾਈਆਂ, ਓਕੇ ਰਿਪੋਰਟ ਬਾਬਿਓ, ਹੈ ਹਿੰਮਤ ਭਰਾ ਲਈ ਰਾਣੀ ਸੁੰਦਰ ਹੈ। ਲੈ ਮੁੰਡੇ ਨੇ ਇਹਨੇ ਵੀ ਸ਼ੌਂਕ ਨਾਲ ਰੱਖੀ ਹੋ ਗੱਡੀ, ਹੈ ਹਿੰਮਤ ਨੇ ਸਾਡੇ ਨੇ, ਹੈ ਸਿਸਟਮ ਲਾ ਕੇ, ਹੈ ਸੀਟ ਕੋ ਨਗਰ ਵਾਲੇ ਵੀ ਨਗਰ ਵਾਲਾ ਛਾਇਆ ਪਿਆ ਬੰਦਾ, ਨਗਰ ਵਾਲਾ ਅੱਤ ਕਰਾਈ ਪਈ ਨਗਰ ਵਾਲੇ ਨੇ, ਸੋਹਣੇ ਆ ਵੀ ਕਵਰ ਯਾਰ, ਪਰ ਸੀਟ ਜਿਹੜੀ ਬੜੀ ਕਰਾ ਲੈਂਦਾ ਬਾਬੇ ਉਹ ਗੱਲ ਨਹੀਂ ਬਣਦੀ ਨਾ, ਸੀਟ ਬੜੀ ਕਰਾ ਕੇ ਨਾ ਉਹ ਗੱਲ ਨਹੀਂ ਬਣਦੀ, ਜੈਨੂਨ ਜਿਹੜਾ ਸੋਫਾ ਸੀਟ ਆ ਨਾ ਉਹ ਜੈਨੂਨ ਹੀ ਆ। ਛਾਇਆ ਪਿਆ ਸਾਡਾ ਨਗਰ ਵਾਲਾ ਭਾਈ, ਦੇਖ ਲਾ ਭਾਈ ਤੇਰੀਆਂ ਮਸ਼ਹੂਰੀਆਂ ਕਰੀ ਜਾਂਦਾ ਮੈਂ, ਸੁਪਰ ਜੱਟ ਨਾ ਮਾਰੀ ਤੂੰ ਮੈਨੂੰ ਇੱਕ ਵੀ,
ਇੱਕ ਗਰਮੀ ਵੀ ਇੰਨੀ ਕੁ ਹੋ ਗਈ ਨਾ ਯਾਰ, ਬਹੁਤ ਮਾੜਾ ਹਾਲ ਹੋ ਗਿਆ ਹੈ ਨਾ। ਗਰਮੀਆਂ 'ਚ ਵੀ ਵਿਆਹ ਕਰਨੇ, ਜਿਨ੍ਹਾਂ ਨੇ ਕਰਨੇ ਆ ਨਾ ਉਹਨਾਂ ਨੂੰ ਬਹੁਤ ਔਖਾ ਆ। ਸਾਡੇ ਵਰਗਿਆਂ ਦੇ ਗੱਡੀ 'ਚ ਲੈ ਜਾਣੇ ਮੁੜ ਕੇ ਛੱਡੇ ਨੇ, ਪਰ ਜਿਨ੍ਹਾਂ ਨੇ ਕਰਨਾ ਨਾ ਗਰਮੀ 'ਚ ਬਹੁਤ ਔਖਾ ਯਾਰ, ਕਿਉਂਕਿ ਅਸੀਂ ਪਿੱਛੇ ਕੀਤਾ ਭੂਆ ਦੇ ਮੁੰਡੇ ਦਾ, ਬਹੁਤ ਔਖਾ ਹੋਇਆ ਸੀ ਕੰਮ, ਹੁਣ ਤਾਂ ਫਿਰ ਬਹੁਤ ਗਰਮੀ ਹੋ ਗਈ। ਲੈ ਵੇ ਮਿੱਤਰਾ, ਮੈਂ ਕਿਹਾ ਜਦ ਤੱਕ ਆਪਣੇ ਦੇਖ ਸਕੂਟਰ ਗਲਾ ਕਿਆ ਕਰਦਾ ਯਾਰ, ਪਿੱਛੇ ਦੇਖਿਆ ਨਹੀਂ ਇੱਕ ਵਾਰ ਵੀ ਬੰਦੇ ਨੇ, ਫਿਰ ਕਹਿੰਦੇ ਬੂਟਾ ਗਲਾ ਕੱਢਦਾ ਹੈ। ਅਤੇ ਬਰਾਤ ਹਲੇ ਫੁੱਲ ਲੱਗਦੇ, ਗੱਡੀ ਨੂੰ ਮਿਲਦਾ ਆਹੀ ਗੱਡੀ ਆ ਬਰਾਤ ਵਾਲੀ ਆਪਣੀ, ਗੱਡੀ ਨੂੰ ਲੱਗਦੇ ਹਲੇ ਫੁੱਲ। ਇੱਥੇ ਘੁੰਮੀ ਫਿਰੀ ਜਾਂਦੇ, ਕੰਮ ਕੁੰਮ ਸਾਰੇ ਨਿਬੇੜ ਲਏ। ਮੈਂ ਕਿਹਾ ਹੁਣ ਚੱਲਦੇ ਹਾਂ ਆਪਣੇ ਲਾਲਾ ਜੀ ਕੋਲ ਨੂੰ, ਬੋਬੀ ਕੋਲ ਨੂੰ ਹੈ, ਬੋਬੀ ਕੋਲ ਜਾ ਕੇ ਬੈਠਦੇ ਹਾਂ, ਗੱਲਾਂ ਬਾਤਾਂ ਮਾਰਦੇ ਹਾਂ। ਉੱਥੇ ਧੁੱਪ ਯਾਰ ਕਿੱਥੇ ਬੈਠੇ ਰਹਿਣਾ, ਉੱਥੇ ਬਾਈ ਕੋਲ ਪੱਖੇ ਥੱਲੇ ਏ ਸੀ ਲਵਾ ਲਿਆ ਬਾਈ ਨੇ, ਨਾਲੇ ਵਧਾਈਆਂ ਦੇ ਨੇ, ਨਾਲੇ ਜਾ ਕੇ ਬੈਠਦੇ ਹਾਂ ਦੁਕਾਨ 'ਤੇ, ਨਾਲੇ ਕੁਛ ਖਾਣੇ ਪੀਣੇ ਬਾਈ ਕੋਲ ਹੈ ਚੂਰਨ ਚਰਨ। ਇਹ ਆਪਣੇ ਬੋਬੀ ਲਾਲਾ ਜੀ ਦੀ ਸ਼ੋਪ ਹੈ ਸਿਆਣ ਪਿੰਡ ਸਿਆਣੇ। ਇਹ ਭਾਜੀ ਕੋਲ ਆਪਣੇ ਕੋਲ 3-4 ਰਾਣੀਆਂ ਹੈ, ਉਹ ਖੜੀ 99 ਸੁੰਦਰ। ਲੈ ਬਈ ਆ ਗਿਆ ਲਾਲਾ ਜੀ ਕੋਲ, ਰਾਣੀਆਂ ਲਾਤੀਆਂ ਦੋਨੇ ਹੈ, ਨਾਲ ਪਾਣੀ ਨੂੰ ਵੀ ਲਿਆਉਂਦਾ ਹੈ। ਸਿਲਵਰ ਪੱਟੀ ਵੀ ਠੀਕ ਲੱਗਦੀ ਯਾਰ, ਵਧੀਆ ਲੱਗਦੀ। ਲੈ ਬਈ ਆ ਗਏ ਆਪਣੇ ਭਾਜੀ ਕੋਲ, ਲਾਲਾ ਜੀ ਕੋਲ ਹੈ, ਅੱਜ ਕੰਮ ਕਰਨ ਲੱਗੇ ਹੋ ਭਾਜੀ ਹੁਣੀ, ਆ ਫਿਰ ਮੁੰਡਾ ਛੁੱਟੀ 'ਤੇ ਅੱਜ ਹੈ। ਮੈਂ ਕਿਹਾ ਚੂਰਨ ਖਾਂਦੇ ਹਾਂ, ਚੂਰਨ ਯਾਰ ਮੈਨੂੰ ਬੜੇ ਸਵਾਲ ਆ ਰਹੇ, ਤੂੰ ਵੀ ਖਾਇਆ ਕਰ ਯਾਰ ਚੂਰਨ, 2 ਪੈਕਟ ਲੈ ਜਾ ਕਰ ਮੇਰਾ ਭਰਾ। ਹਾਂ ਚੂਰਨ ਖਾਈਦੇ ਹੁੰਦੇ ਮੇਰਾ ਭਰਾ, ਇਹ ਸਿਹਤ ਲਈ ਬਹੁਤ ਵਧੀਆ ਹੁੰਦੇ, ਸਿਹਤ ਲਈ ਕੱਢ 'ਚ 10 ਕੱਢ, ਸਿਹਤ ਲਈ ਬਹੁਤ ਵਧੀਆ ਹੁੰਦੇ ਚੂਰਨ, ਮੇਰਾ ਭਰਾ ਖਾਇਆ ਕਰ। ਲੈ ਬਾਬੇ ਆ ਜਾਓ ਚੂਰਨ ਖਾ ਲਈਏ, ਤੁਹਾਨੂੰ ਚੂਰਨ ਖਾਇਆ ਕਰੋ ਮੇਰਾ ਭਰਾ, ਦੱਬ ਕੇ ਵਧੀਆ ਚੀਜ਼ ਆ ਇਹ। ਲੈ ਮੈਂ ਮਿੱਤਰਾ 11 ਵੱਜ ਗਏ, 8 ਵਜੇ ਦਾ ਬੰਦੇ ਨੇ ਸੱਦਿਆ ਹੈ, 11 ਵਜੇ ਚੱਕਣ ਚੱਲਿਆ ਬਰਾਤ, ਹੁਣ ਫੋਨ ਆਇਆ ਕਹਿੰਦੇ ਆ ਜਾਓ। ਗਰਮੀਆਂ ਦੇ ਵਿਆਹ ਵੀ ਕਾਹਦੇ ਵਿਆਹ ਆ, ਬਹੁਤ ਮਾੜਾ ਹਾਲ ਆ। ਏਸੀ ਤਾਂ ਨਜ਼ਾਰਾ ਆਇਆ ਹੈ, ਜਾਂ ਉੱਥੇ ਜਾ ਕੇ ਟਾਈਮ ਕੱਢਣਾ ਨਾ, ਬਹੁਤ ਔਖਾ ਟਾਈਮ ਕੱਢਣਾ, ਉੱਥੇ ਜਾ ਕੇ ਛਾਂ ਲੱਭਣੀ, ਚਾਹੇ 2-3 ਜੋ ਕਿੰਨਾ ਪੁਰਾਣਾ ਬਾਬੇ ਖੂਹ ਹੋਊਗਾ ਯਾਰ, ਆਹ ਕਿੰਨਾ ਬੜਾ ਯਾਰ, ਇੱਟਾਂ ਵੀ ਉਹ ਲੱਗੀਆਂ ਜਿਹੜੀਆਂ ਪੁਰਾਣੀਆਂ ਪੁਰਾਣੀਆਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ। ਹੈਂ ਕੱਡਾ ਯਾਰ ਬੜਾ ਹੈ, ਫੋਨ 'ਚ ਕੈਮਰੇ 'ਚ ਬਹੁਤ ਛੋਟਾ ਲੱਗਦਾ, ਪਰ ਬਹੁਤ ਬੜਾ ਖੂਹ ਆ, ਹਾਂਜੀ ਕਿੰਨੇ ਸਾਲ ਪੁਰਾਣਾ ਹੋਊਗਾ ਇਹ। ਸਹੀ ਗੱਲ, ਡੂੰਘਾ ਘੱਟ ਆ ਪਰ ਕਿੰਨੇ 100 ਸਾਲ ਪੁਰਾਣਾ ਹੋਣਾ, ਬਹੁਤ ਖੁੱਲ੍ਹਾ ਖੂਹ ਆ ਯਾਰ, ਪਹਿਲੀ ਵਾਰ ਦੇਖਿਆ ਐਡਾ ਬੜਾ ਖੂਹ ਮੈਨੇ, ਨਿੱਕੇ ਨਿੱਕੇ ਖੂਹ ਤਾਂ ਬਹੁਤ ਦੇਖੇ, ਬਹੁਤ ਬੜਾ। ਸਹੀ ਗੱਲ, ਸਾਰਾ ਕਵਰ ਕੀਤਾ ਹੈ, ਅਤੇ ਇੱਟਾਂ ਵੀ ਜਿਹੜੀਆਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ ਨਾ ਪੁਰਾਣੇ ਘਰਾਂ ਲੱਗ ਜਾਂਦੇ ਸੀ, ਉਹ ਦੇਖੋ ਟੈਲਾਂ ਬਰੀਕ ਬਰੀਕ ਨੂੰ ਉਹ ਲੱਗੀਆਂ, ਡੂੰਘਾ ਉਦਾਂ ਇੰਨਾ ਘੱਟ ਹੀ ਇੰਨਾ ਨਹੀਂ ਹੈਗਾ, ਪਰ ਬੜਾ ਬਹੁਤ ਆ ਯਾਰ ਖੂਹ ਇਹ ਆਪਣੇ ਬਲਾਚੌਰ 'ਚ ਹਰਾਣਿਆਂ ਦੇ ਮੁਹੱਲੇ। ਮੈਂ ਕਹਿੰਦਾ 15x15 ਦਾ ਖੂਹ ਹੋਣਾ, ਐਡਾ ਬੜਾ ਖੂਹ ਹੈ ਇਹ। ਰਾਣੀਆਂ ਪਹੁੰਚ ਗਈਆਂ ਸਾਰੀਆਂ, ਹੈਂ ਇੱਕ ਵੱਜ ਗਿਆ ਜੀ, ਇੱਕ ਗੱਡੀਆਂ ਤਪ ਗਈਆਂ, ਸਾਡੇ ਬੰਦੇ ਵੀ ਤਪ ਗਏ ਯਾਰ, ਸਾਨੂੰ ਇਹ ਜ਼ਿਆਦਾ ਮਾੜਾ ਹਾਲ ਹੋ ਗਿਆ, ਖੜ ਵੀ ਨਹੀਂ ਹੁੰਦਾ ਹੈ। ਤੋਪਰ ਯਾਰ ਅਟੈਕ ਹੋਣ ਫਿਰਦਾ, 40 ਡਿਗਰੀ ਤਾਪਮਾਨ ਆ, ਦੇਖ ਲਓ ਉਹ ਦੇਖੋ, 4-5 ਬੋਤਲਾਂ ਪਾਣੀ ਦੀਆਂ ਪੀਏ ਬੰਦੇ, ਸਾਡੇ ਮੁਲਾਜ਼ਮ ਸਾਹਿਬ ਵੀ ਆਏ ਨਾਲ, ਅੱਜ ਅੱਗ ਲੱਗੀ ਹੋਈ ਯਾਰ, 1 ਵੱਜ ਗਿਆ ਹਾਲ ਤੱਕ ਬਰਾਤ ਨੂੰ ਤੁਰੀ। ਇਹ ਗਰਮੀਆਂ ਨੂੰ ਨਾ ਲਾਵੇ ਬਰਾਤਾਂ ਯਾਰ, ਪਕੌੜਾ ਮੈਂ ਗਰਮੀਆਂ ਨੂੰ ਖਾਵੇ, ਪਕੌੜਾ ਉੱਦਾਂ ਦੁਖੀ ਕਰਦਾ ਗਰਮੀਆਂ, ਆਹ ਬਰਾਤ ਨੂੰ ਯਾਰ ਭੁੱਲਣੀ ਸਾਨੂੰ, ਆਹ ਬਰਾਤ ਨਹੀਂ ਸਾਨੂੰ ਭੁੱਲਦੀ ਕਦੇ ਵੀ, 2 ਵੱਜਣ ਲੱਗੇ ਆ, ਹਾਲ ਤੱਕ ਤੁਰੇ ਨੀ, ਧੁੱਪ ਨਾ ਬੁਰਾ ਹਾਲ ਆ, 40 ਡਿਗਰੀ ਤਾਪਮਾਨ ਆ, ਅੱਗ ਲੱਗਣ ਨੂੰ ਫਿਰਦੀ ਆ, ਨਾ ਪੱਖਾ ਮਿਲਿਆ, ਨਾ ਏਸੀ, ਨਾ ਪਾਣੀ, ਐਕਸਪੀਰੀਅੰਸ ਹੈ ਵੀ ਜ਼ਿੰਦਗੀ ਦਾ। ਲੈ ਪਿਆ ਮਿੱਤਰਾ, 2 ਵਜੇ ਬਰਾਤ ਤੁਰੀ ਹੈ,
ਭਰਮ ਜੋਬ ਕਰਦਾ ਹੈ PNB ਬੈਂਕ 'ਚ ਆਪਣੇ ਬਲਾਚੌਰ ਹੈ ਔਖਾ ਕੰਮ ਪਰ ਕਰਾਂਗੇ ਕੰਮ ਔਖਾ ਪਰ ਕਰਾਂਗੇ 2 ਵਜੇ ਬਰਾਤ ਤੁਰੀ ਆ 2:15 ਅਤੇ ਹੁਣ 84 ਪਹੁੰਚੇ ਹੈ ਰਾਣੀਆਂ ਲਾਤੀਆਂ ਹਲੇ ਕਸਰ ਰਹਿ ਗਈ ਸੀ ਉਹ ਫੁੱਲ ਵਾਲੀ ਗੱਡੀ ਪਿੱਛੇ ਰਹਿ ਗਈ ਫੁੱਲ ਵਾਲੀ ਗੱਡੀ ਉਡੀਕਦੇ ਆ ਇੱਕ ਗੱਡੀ ਪਿੱਛੇ ਰਹਿ ਗਈ ਆਪਣੀਆਂ 5 ਇਨੋਵਾ ਨਾ ਅੱਜ ਕ੍ਰਿਸਟਾ ਇਨੋਵਾ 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 ਹੈ ਇੱਕ ਰਹਿ ਗਈ ਪਿੱਛੇ ਅਤੇ ਇੱਕ ਫੁੱਲ ਵਾਲੀ ਗੱਡੀ ਪਿੱਛੇ ਹੈ ਅੱਜ ਤਾਂ ਬੰਦੇ ਭੁੱਖੇ ਭਾਣੇ ਮਰ ਗਏ ਭੁੱਖੇ ਬੰਦੇ ਸੱਚੀ ਕਲਪ ਗਏ ਸਾਡੇ ਬੰਦੇ ਆਹ ਦੋਏ ਤਾਂ ਇੰਨੇ ਕਲਪੇ ਨਾ ਪਾਣੀ ਦੀਆਂ 3 ਬੋਤਲਾਂ ਪੀਂਦੀਆਂ ਬੱਜ ਵਾਲੇ ਲੰਘ ਗਏ ਕਿਆ ਹੋਇਆ ਨੀ ਲਾ ਉਹ ਫੁੱਲ ਵਾਲੀ ਗੱਡੀ ਲਾੜਾ ਵਾਲੀ ਕਦ ਨਹੀਂ ਆਈ ਯਾਰ ਯਾਰ ਅਸੀਂ ਸਾਰੇ ਆ ਗਏ ਉੱਥੇ ਖੜ ਕੇ CNG ਪਾਉਣ ਲੱਗ ਪਏ ਲਾੜਾ ਤਾਰ ਕੇ ਥੱਲੇ ਖੜਾਇਆ ਵਾ ਤੇਲ ਨੀ ਬਾਅਦ ਪਵਾਇਆ ਸਵਾਰੀ ਬਿਠਾ ਕੇ ਤੇ ਹੁਣ ਵੀ ਏਸੀ ਲਾ ਕੇ ਖੜੀਆਂ ਸਹੀ ਗੱਲ ਆ CNG ਮਿੱਤਰ ਫੁੱਲ ਜਿਹੜੀ ਗੱਡੀ ਨੂੰ ਫੁੱਲ ਆ ਗਈ ਜਿਹੜੀ ਗੱਡੀ ਨੂੰ ਫੁੱਲ ਲੱਗੀ ਉਹ CNG ਪਾਉਣ ਖੜ ਗਏ ਤਾਂ ਇੰਨਾ ਲੇਟ ਹੋ ਗਏ ਸ਼ੁਕਰ ਆ ਗਈ ਇਹ CNG ਪਾਉਣ ਲਈ ਖੜ ਗਏ 5 ਕਿਲੋਮੀਟਰ ਦੂਰ ਬਰਾਤ ਜਾਣੀ ਸਿਰਫ 5 ਕਿਲੋਮੀਟਰ ਦੀ ਬਰਾਤ ਉਹ CNG ਪਾਉਣ ਲੱਗ ਪਏ ਸੀ ਬੰਦੇ ਸਾਡੀਆਂ ਐਟਮ ਆ ਗਈ ਸਹੀ ਗੱਲ ਆ ਇਹ ਤਰੱਕੀਆਂ ਕਰਨਗੇ ਜੀ 5 ਕਿਲੋਮੀਟਰ ਬਾਅਦ ਚ ਫੁੱਲ ਲੱਗਿਓ ਉਹ ਬੱਲੇ ਸਾਡਾ ਚੰਦ ਫਾਈਨਲੀ ਹੁਣ ਪਹੁੰਚੀ ਆ ਬਰਾਤ ਬਾਬਿਓ 2:10 ਦੇ ਹੈ ਹੁਣ ਬਾਈ ਸਾਡਾ ਕਹਿੰਦਾ ਮੈਂ ਬੈਂਕ ਨੂੰ ਮੁੜ ਜਾਣਾ ਕਹਿੰਦਾ ਮੈਨੂੰ ਫੋਨ ਕਰ ਦਿਓ ਮੁੜ ਕੇ ਮੈਂ ਚੱਕ ਕੇ ਲੈ ਜੂੰਗਾ ਸਵਾਰੀ ਅੱਗੇ ਆ ਪਿਆ ਬਾਈ ਸਾਡਾ ਬੰਦਾ ਹਿੰਮਤ ਭਰਾ ਯਾਰ ਬਰਾਤ ਲੇਟ ਵੀ ਸੱਚੀ ਕੋਈ ਟਾਈਮ ਥੋੜ੍ਹੀ ਯਾਰ ਭੁੱਖੇ ਮਰ ਗਏ ਬੰਦੇ ਸੱਚੀ 2:15 ਪਹੁੰਚੀ ਬਰਾਤ ਹੈ ਟਾਈਟਲ ਦਊਂਗਾ ਮੈਂ ਲੈ ਵੇ ਭਰਾ ਨੇ ਤਾਂ ਮੋੜ ਲਈ ਹਿੰਮਤ ਭਰਾ ਨੇ ਗੱਡੀ ਆਉਂਦਾ ਹੀ ਤੁਰ ਪਿਆ ਮੈਨੂੰ ਪਹਿਲਾਂ ਹੀ ਪਤਾ ਸੀਗਾ ਇਹਨੇ ਰਹਿਣਾ ਨੀ ਨਿਕਲ ਜਾਣਾ ਕਲਪਿਆ ਪਿਆ ਸੀ ਇਹ ਕਲਪਿਆ ਫਿਰ ਮੈਂ ਚੱਲ ਜਾਵਾਂ ਹੈ ਕਿਉਂਕਿ 24 ਘੰਟੇ ਉੱਥੇ AC 'ਚ ਰਹਿਣਾ ਹੈ ਰੌਣਕ ਮੇਰਾ ਲਾਉਂਗੇ ਲੈ ਬੰਦਾ ਸਾਡਾ ਚੱਲ ਗਿਆ ਹੈ ਬਹੁਤ ਕਹਿਣ ਲੱਗਿਆ ਸੀ ਇਹਦੇ ਨੱਠ ਨੂੰ ਕਰਦਾ ਫਿਰ ਸੀਗਾ ਮਤਲਬ ਕੰਮ ਕੁੰਮ ਕਰਦਾ ਵੀ ਨੀ ਸ਼ੌਂਕੀਆ ਤੌਰ ਤੇ ਆਪਣੇ ਮੰਗੋ ਤੇ ਆਪਾਂ ਧੱਕੇ ਨਾਲ ਸੱਦਿਆ ਸੀ ਮੈਂ ਕਿਹਾ ਆ ਜਾ ਪਰ ਆਪੇ ਇਕੱਠੇ ਬਰਾਤ ਲਾਉਂਦੇ ਆ ਰੌਣਕ ਮੇਲਾ ਹੋ ਜਾਂਦਾ ਜਾਂ ਆਪਣੇ ਬੰਦੇ ਆ ਜਾਂਦੇ ਆ ਤੇ ਕਰਦਾ ਕਹਿੰਦਾ ਸੀ ਮੈਂ ਚੱਲਣਾ ਮੈਂ ਕਿਉਂਕਿ ਆਪਾਂ ਤਾਂ ਘਰੋਂ ਰੋਟੀ ਖਾ ਕੇ ਆਈ ਦੀ ਮੈਂ ਤਾਂ ਘਰੋਂ ਰੋਟੀ ਖਾ ਕੇ ਆਉਣਾ ਮੈਂ ਕਦੇ ਭੁੱਖਾ ਆਉਂਦਾ ਹੀ ਨਹੀਂ ਕਈ ਭਰਾ ਇੱਦਾਂ ਭੁੱਖੇ ਆ ਜਾਂਦੇ ਉੱਥੇ ਜਾ ਕੇ ਪਕੌੜੇ ਖਾਉਂਗੇ ਤਾਂ ਭੁੱਖੇ ਮਰਦੇ ਆ ਫਿਰ ਉਹ ਗੱਡੀਆਂ ਲੱਗ ਜਾਣ ਕਿਤੇ ਸੁੱਖ ਨਾਲ ਛਾਵੇ ਹੈ ਇਹ ਅੱਜ ਮੈਂ ਨਜ਼ਾਰਾ ਰਾਣੀਆਂ ਲਿਛ ਲਿਛ ਕਰਦੀਆਂ ਜਾਂਦੀਆਂ ਲਿਛ ਲਿਛ ਇਹ ਹਨੀ ਭਰਾਲੀ 3870 ਨਵੀਂ ਕਾਰ ਹੈ ਚਲੋ ਬਾਬਾ ਤਰੱਕੀਆਂ ਬਖਸ਼ ਹੈ ਨੀ ਭਰਾ ਨੂੰ ਹੈ ਸੋਹਣੇ ਲੱਗਦੇ ਲੋਏ ਅਲੋਏ ਸੋਹਣੇ ਲੱਗਦੇ ਬਾਬੇ ਗੱਡੀ ਦਾ ਨਾ ਘੈਂਟ ਲੱਗਦੇ ਲੋਏ ਲਿਆ ਕੇ ਲਾਤੀ ਹੈ ਰਾਣੀ ਹੈ 295 ਬਹਿ ਘੈਂਟ ਲੱਗਦੇ ਗੱਡੀ ਨੂੰ ਹੈ ਨਾ
ਲਿਚ ਲਿਚ ਕਰ ਲਈਆਂ ਟਾਇਰ ਲਾ ਲਾ ਦੇਖੋ ਕਿੱਡੇ ਆ ਤਾਂ 295 ਆ ਜਾ ਭਰਾ ਤੂੰ ਵੀ ਲਾ ਲਾ ਸ਼ਾਨ ਲੱਭਦਾ ਸੀ ਮੁੰਡਾ ਕ੍ਰਿਸਟਾ ਮੁੰਡੇ ਦਾ ਕਹਿੰਦਾ ਮੁੰਡਾ ਕ੍ਰਿਸਟਾ ਵਾਲਾ ਹੋ ਗਿਆ ਹੈ ਪਹਿਲਾਂ ਨੋਹ ਵਾਲਾ ਸੀਗਾ ਕ੍ਰਿਸਟਾ ਵਾਲਾ ਹੋ ਗਿਆ ਚੱਲ ਬਾਬਾ ਤਰੱਕੀਆਂ ਬਕਸੇ ਚੜ੍ਹਦੀ ਕਲਾ ਰੱਖੇ ਹੈ ਬਾਬਾ ਮਿਹਰ ਕਰੇ ਸਾਰੇ ਭਰਾਵਾਂ 'ਤੇ ਇੱਦਾਂ ਸਾਰੇ ਭਰਾ ਕ੍ਰਿਸਟਾ ਵਾਲੇ ਫੋਰਚੂਨਰ ਵਾਲੇ ਹੋਣ ਹੈ ਕਿਤੇ ਸ਼ਾਨ ਹੀ ਮਿਲੀ ਮਰ ਗਏ ਭੁੱਖੇ ਉਹ ਆਪਣਾ ਭਰਾ ਜਿਹੜਾ ਦੂਜਾ ਠੇਕੇਦਾਰ ਸੀਗਾ ਉਹ ਤਾਂ ਨੱਠਾ ਹੀ ਗਿਆ ਅੰਦਰ ਉਹ ਨੱਠਾ ਹੀ ਗਿਆ ਅੰਦਰ ਨੂੰ ਭਰਾ ਭੁੱਖੇ ਨਹੀਂ ਲੱਗੀ ਉਸਨੂੰ ਉਹ ਤਾਂ ਸਾਨੂੰ ਵੀ ਡੀਕਿਆ ਇੱਕ ਆਇਆ ਨਹੀਂ ਹਿੰਮਤ ਭਰਾ ਚੱਲ ਗਿਆ ਬੈਂਕ ਨੂੰ ਮੁੜ ਕੇ ਲੈ ਵੇ ਰਾਣੀਆਂ ਲਾਤੀਆਂ ਲਿਚ ਲਿਚ ਕਰਦੀਆਂ ਹੈ ਏਦਾਂ ਦੀ ਬਰਾਤਾਂ ਹੁੰਦੀਆਂ ਹੈ 2:15 ਪਹੁੰਚੀ ਬਰਾਤ ਚਾਹ ਪਾਣੀ ਖਾਈਏ ਕਿਆ ਖਾਈਏ ਕਿਆ ਪੀਏ ਸਹੀ ਗੱਲ ਆ ਕਿਆ ਖਾਈਏ ਕਿਆ ਪੀਏ ਰੋਟੀ ਦਾ ਟਾਈਮ ਆ ਹੁਣ ਆਜਾ ਆਪਣੇ ਸ਼ਾਰਟਕਟ ਆਏ ਉਹ ਰਹਿਣ ਦੇ ਹਨੀ ਪਕੌੜੇ ਵਾਲਾ ਹੁਣ ਮਿਲੇ ਪਕੌੜੇ ਬਰਫੀ ਹਨੀ ਦੀ ਵਾਰ ਨੂੰ ਪਨੀਰ ਵਾਲੇ ਪਕੌੜੇ ਲਗਾਉ ਤੇ ਦੁਬਾਰਾ ਮੰਗ ਕੇ ਲਏ ਦੁਬਾਰਾ ਹਨੀ ਨੇ ਦੁਬਾਰਾ ਕਢਾਏ ਆਇਓ ਚੱਕ ਕੇ ਲਗਾਏ ਤਾਂ ਪਨੀਰ ਵਾਲਾ ਪਕੌੜੇ ਵਾਲਾ ਹੈ ਇਹ ਕਿਆ ਸਿਸਟਮ ਲਗਾਉਂਦੇ ਕਹਿੰਦੇ ਹੁੰਦੇ ਕਿੰਨਾ ਥੋੜ੍ਹਾ ਆਪਣੀ ਮਜ਼ੀ ਲੈ ਕੇ ਹੈ ਕਿ ਮੈਂ ਕਿਹਾ ਦੇ ਦੇ ਯਾਰ ਚਾਰ ਕੁ ਹਨੀ ਇਹ ਪਕੌੜੇ ਪਾ ਤਾ ਲੈ ਸਾਡੇ ਭਰਾ ਨੇ ਹੈ ਚੱਕੋ ਜੀ ਕੰਮ ਪਕੌੜੋ ਪਕੌੜੀ ਹੋਇਆ ਪਿਆ ਪਰ ਪਿਆਸ ਬੜੀ ਲੱਗਣੀ ਖਾ ਕੇ ਪਨੀਰ ਕਿੱਧਰ ਪਿਆ ਬੜੀ ਮੁਸ਼ਕਿਲ ਮਿਲਿਆ ਭਾਜੀ ਪਹੁੰਚਣਾ ਕਿਆ ਬਾਤ ਯਾਰ ਦਿਲ ਖੁਸ਼ ਹੋ ਗਿਆ ਗੁਰਦੁਆਰਾ ਸਾਹਿਬ ਦੇਖ ਕੇ ਰੱਖਣਾ ਢਾਹਾਂ ਦਾ ਹੈ ਇਹਨਾਂ ਦਿਨਾਂ 'ਚ ਯਾਰ ਬਹੁਤ ਔਖਾ ਕੰਮ ਆ ਵਿਆਹ ਦਾ ਅਸੀਂ ਤਾਂ ਫਿਰ ਟਾਈਮ ਕੱਟ ਕੁੱਟ ਲੈਣਾ ਪਰ ਜਿਹੜੇ ਬੰਦਿਆਂ ਨੇ ਵਿਆਹ ਕਰਨਾ ਉਹਨਾਂ ਨੇ ਬਹੁਤ ਔਖਾ ਆ ਕਰਮੀ ਨੇ ਪੱਸੇ ਕਰਾਏ ਪਏ ਲੈ ਵੇ ਮਿੱਤਰਾਂ ਛਾਵੇਂ ਲਾ ਕੇ ਬਹਿ ਗਏ ਗੱਡੀ 3:30 ਹੋ ਗਿਆ ਬੁਰਾ ਹਾਲ ਹੋਇਆ ਪਿਆ ਪਰ ਗਰਮੀ ਨਾ ਯਾਰ ਸੱਚੀ ਅੱਜ ਜਿੰਨਾ ਨਾ ਬੋਰਿੰਗ ਦੇਣੀ ਆਪਾਂ ਦੇਖਿਆ ਗਰਮੀ ਇੰਨੀ 40°C ਤਾਪਮਾਨ ਬੁਰਾ ਹਾਲ ਦੋ ਜਣੇ ਬੈਠੇ ਗੱਲਾਂ ਬਾਤਾਂ ਮਾਰਨ ਲੱਗੇ ਉਹ ਗੱਡੀ ਲਿਆ ਕੇ ਲਾ ਲਈ ਕਿਲੋਮੀਟਰ ਦੂਰ ਛਾਵੇ ਠੇਕੇਦਾਰ ਨੱਠ ਗਿਆ ਪਹਿਲਾਂ ਸਹੀ ਗੱਲ ਠੇਕੇਦਾਰ ਪਹਿਲਾਂ ਨੱਠ ਗਿਆ ਪਕੌੜੇ ਖਾ ਲਏ ਚਾਰ ਕੇ ਵੀ ਨਹੀਂ ਸਾਨਾ ਸਹੀ ਗੱਲ ਪਕੌੜੇ ਖਾ ਲਏ ਚਾਰ ਕੁ ਬਾਈ ਥਿਆ ਲੱਗਦੀ ਕਿਤੇ ਹੋਏ ਹੋਏ ਤਾਬੜ ਤੋੜ ਥਿਆ ਲੱਗਣ ਲੱਗੀ ਉਹ ਪਾਣੀ ਪੀ ਜਾਂਦੇ ਉਹਨਾਂ ਉੱਦਾਂ ਫਾਰਾ ਜਿਹਾ ਪਈ ਜਾਂਦਾ ਹੁਣ ਦੇਖਦੇ ਹਾਂ 3:30 ਹੋ ਗਏ 4:45 ਚਾਹ ਚੂ ਤਾਂ ਕਿਤੇ ਦੇਖਦੇ ਹਾਂ ਜਗਾੜ ਮਿੰਟ ਚਾਹ ਚੂ ਪੀਣੀ ਆ ਇੱਦਾਂ ਦੀ ਬਾਈ ਲਾਈਫ ਆ ਸਾਡੀ ਪੁੱਛੋ ਨਾ ਵੀ ਦੇਖਣ ਨੂੰ ਘੈਂਟ ਲੱਗਦੇ ਬਾਬੇ ਉਹ ਗੱਡੀਆਂ 'ਚ ਘੁੰਮਦੇ ਏਸੀਆਂ 'ਚ ਘੁੰਮਦੇ ਹੈ ਪਰ ਬਾਈ ਸੱਚੀ ਕਹਿੰਦਾ ਬਹੁਤ ਮਾੜਾ ਹਾਲ ਆ ਮੇਰਾ ਭਰਾ ਬਹੁਤ ਮਿੱਤਰਾ 4:00 ਹਨੀ ਭਰਾ ਲੈ ਕੇ ਆਇਆ ਪਾਣੀ ਮੈਂ ਕਿਹਾ ਪਾਣੀ ਪੀਏ ਥਿਆ ਬਹੁਤ ਲੱਗੀ ਵਾ ਲੈ ਮੁੰਡਾ ਤੇ ਆਇਆ ਪਾਣੀ ਹੈ ਕਹਿੰਦਾ ਭਾਈ ਟਾਈਮ ਕਿੰਨਾ ਹੋ ਗਿਆ ਮੈਂ ਕਿਹਾ ਚੱਲੀ ਨਹੀਂ ਯਾਰ ਰੋਇਆ ਫੋਨ ਤੋਂ ਦੇਖ ਕੇ ਦਾਦਾ ਲੈ ਵੇ ਕੰਮ ਪਾਣੋ ਪਾਣੀ ਹੋਇਆ ਪਿਆ ਹੈ ਥਿਆ ਯਾਰ ਲੱਗੀ ਬਹੁਤ ਜਾਂਦੀ ਪਕੌੜੇ ਖਾ ਰਹੇ ਆ ਪਕੌੜੇ ਨੇ ਠੰਡੀ ਬੋਤਲ ਲੈ ਲਈ ਕਾਹਦੀ ਪਾਣੀ ਦੀ ਠੰਡਾ ਨਹੀਂ ਛੱਡ ਭਰਾ ਰੋਕੇ ਮੁੜ ਕੇ ਦੇਖਦੇ ਆ ਪਹਿਲਾਂ ਪਾਣੀ ਪੀਨੇ ਹੁਣ ਜਾ ਕੇ ਪਹਿਲਾਂ
ਫਿਰ ਰੋਕੇ ਦੇਖਦੇ ਸਾਡਾ ਕੋਕ ਬਾਬੇ ਉਹ ਕਹਿੰਦੇ ਪੀਣਾ ਚਾਹੀਦਾ ਬਹੁਤ ਡੇਂਜਰ ਆ ਯਾਰ ਵਿੱਚ ਤਾਂ ਮੈਂ ਵੀਡੀਓ ਦੇਖੀ ਇੰਸਟਾਗ੍ਰਾਮ ਤੇ ਰੀਲਾਂ ਵੀ ਦੇਖੀਆਂ ਕਹਿੰਦੇ ਵਿੱਚ ਉਹਦੇ ਪਤਾ ਨਹੀਂ ਕਿਆ ਕੁਛ ਪਾਈ ਜਾਂਦੇ ਹਰਪਿਕ ਪਾਈ ਜਾਂਦੇ ਵਿੱਚ ਕਹਿੰਦੇ ਬਾਕੀ ਪਤਾ ਸੱਚੀ ਗੱਲ ਆ ਪਤਾ ਨਹੀਂ ਫੇਕ ਆਪਣੀ ਕਿਆ ਚੱਕਰ ਆ ਪਰ ਡੇਂਜਰ ਆ ਮੁੱਕ ਦੀ ਗੱਲ ਇਹ ਆ ਕੋਕ ਯਾਰ ਕੋਕ ਨੂੰ ਸਪਰਾਈਟ ਪੀ ਲਵੇ ਜਾਂ ਲਿਮਕਾ ਪੀ ਲਵੇ ਕੋਕ ਨਾ ਯਾਰ ਪੀਵੇ ਸੱਚੀ ਡੇਂਜਰ ਆ ਬਾਬੇ ਕੋਕ ਯਾਰ ਮਜ਼ਾਕ ਦੀ ਗੱਲ ਨਹੀਂ ਭੈਣ ਤੀਸਰੀ ਸ਼ੂਗਰ ਸੁਧੀ ਸ਼ੂਗਰ ਆ ਫੈਟ ਸੁਧੀ ਫੈਟ ਕੋਕ 'ਚ ਕੋਕ ਤਾਂ ਯਾਰ ਬਿਮਾਰੀ ਦਾ ਘਰ ਆ ਡਾਕਟਰਾਂ ਨੂੰ ਪੈਸੇ ਦੇਣ ਨੂੰ ਪਹਿਲਾਂ ਪਰਹੇਜ਼ ਕਰ ਲਓ ਇੱਧਰ ਵੀ ਛਾਂ ਜੀ ਆ ਗਈ ਹੁਣ ਤੁਰ ਲੈ ਵੇ ਬਾਬੇ ਉਹ ਟਕਾ ਸਾਨੂੰ ਆਉਂਦਾ ਨਹੀਂ ਹੈ ਆਹ ਆਪਣਾ ਪਿੰਡ ਆ ਰੁੜ ਕੇ ਮੁਗਲਾਂ ਹੈ ਚੱਲਿਆ ਫਿਰ ਮੁੜ ਕੇ ਬਰਾਤ ਚੋਂ ਨੂੰ ਛੋਟੇ ਬਾਈ ਦਾ ਫੋਨ ਆ ਗਿਆ ਉੱਥੇ ਜ਼ਰੂਰੀ ਕੰਮ ਜਿਹਾ ਪੈ ਗਿਆ ਅਤੇ ਮੈਂ ਕਿਹਾ ਮੁੜ ਕੇ ਆ ਕੇ ਚੱਕਦੇ ਹਾਂ ਬਰਾਤ ਯਾਰ ਰੁੜ ਕੇ ਮੁਗਲਾਂ ਘੁੰਮ ਰਹੇ ਮੇਰੇ ਵੀਰੇ ਉਹ ਇਹ ਆਪਣਾ ਪਿੰਡ ਹੈ ਜਿੱਦਾਂ ਕਿ ਹੈ ਬਚਪਨ ਆਪਣਾ ਇੱਥੇ ਗੁਜ਼ਰਿਆ ਵਾ ਹੈ ਬਾਬੇ ਪੀਰਾਂ ਦੀ ਉਹ ਸਾਹਮਣੇ ਜਗ੍ਹਾ ਬਾਬੇ ਆਪਣੇ ਪੀਰਾਂ ਦੀ ਹੈ ਇੱਥੇ ਆਪਾਂ ਵੀਰਵਾਰ ਨੂੰ ਆਈਦਾ ਹਰੇਕ ਵੀਰਵਾਰ ਮੱਥਾ ਟੇਕਣ ਅਤੇ ਆਪਾਂ ਚੱਲੇ ਹਾਂ ਸ਼ਹਿਰ ਬੜਾ ਚੌਰ ਨੂੰ ਹੈ ਰਾਤ ਦਾ 2:30-3 ਵਜੇ ਤਾਂ ਤੁਰੀ ਸੀਗੀ ਇਹਨਾਂ ਨੇ ਘੱਟੋ ਘੱਟ ਵੀ ਸਾਨੂੰ 8-9 ਵਜਾਉਣੇ ਹੈ ਨਹੀਂ ਵਜਾਊਗੇ 8-9 ਵਜਾਉਣੇ 8-9 ਕਿਉਂਕਿ 2:30-2:30 ਕੁ ਵਜੇ ਤਾਂ ਬਰਾਤ ਪਹੁੰਚੀ ਹੈ ਬਾਬੇ ਉੱਥੇ ਅਤੇ ਮੌਸਮ ਹੋ ਗਿਆ ਵਧੀਆ ਹੈ ਕੰਮ ਬੱਦਲੋ ਬੱਦਲੀ ਹੋਇਆ ਪਿਆ ਬਾਬੇ ਵਧੀਆ ਯਾਰ ਮੀਂਹ ਜਿਹਾ ਪੈ ਜਾਵੇ ਸਾਡੀ ਅੱਗ ਲੱਗੀ ਪਈ ਆ ਟੈਂਪਰੇਚਰ ਵੀ ਅੱਜ 40-41 ਡਿਗਰੀ ਸੈਲਸੀਅਸ ਅਤੇ ਬਾਕੀ ਮੇਰਾ ਭਰਾ ਇਲੈਕਸ਼ਨ ਦਾ ਟਾਈਮ ਆ ਜਿਹੜੇ ਭਰਾਵਾਂ ਨੇ ਗੱਡੀਆਂ ਨੂੰ ਓਵਰ ਸਮਾਨ ਲਾਇਆ ਲਾਈਟਾਂ ਲੁੱਟਾਂ ਲਾਈਆਂ ਸਾਰੇ ਮੇਰੇ ਆ ਵੀਰ ਨਾ ਸਾਰੀਆਂ ਲਾਈਟਾਂ ਲੁੱਟਾਂ ਲਾ ਕੇ ਰੱਖ ਦਿਓ ਘਰੇ ਬਹੁਤ ਮੋਟੇ ਮੋਟੇ ਚਲਾਉਣ ਆਉਂਦੇ ਆ ਸਾਡੇ ਕਈ ਭਰਾਵਾਂ ਦੇ ਹੋਏ ਵੀ ਆ ਅਤੇ ਜਿਨ੍ਹਾਂ ਨੇ ਹੂਟਰ ਹਾਟਰ ਵੀ ਲਾਏ ਵਾ ਪਹਿਲੀ ਗੱਲ ਤਾਂ ਹੂਟਰ ਹਾਟਰ ਨੂੰ ਲਾਓ ਨਾ ਯਾਰ ਗੱਡੀਆਂ ਵਿੱਚ ਇੱਦਾਂ ਸਮਾਨ ਜਿਹੜੀਆਂ ਲਾਈਟਾਂ ਵੀ ਆ ਉਹ ਸਿੰਪਲ ਲਾਓ ਕਿਸੇ ਦੀ ਅੱਖਾਂ ਕਿਸੇ ਨੂੰ ਹਰਾਸਮੈਂਟ ਨਹੀਂ ਕਰਨਾ ਕਿਸੇ ਦੀ ਅੱਖਾਂ 'ਚ ਨਾ ਲਾਈਟਾਂ ਪਾਵੇ ਕੋਈ ਇੱਦਾਂ ਹੀ ਲਾਈਟ ਨਹੀਂ ਲਾਉਣੀ ਨੋਰਮਲ ਜੇ ਲਾ ਲਓ ਤਾਂ ਕੋਈ ਚੱਕਰ ਨਹੀਂ ਅਤੇ ਵੈਸੇ ਆਪਣੇ ਸ਼ੀਸ਼ੇ ਸ਼ੂਸ਼ੇ ਜਿਹੜੇ ਚਿੱਟੇ ਕਰਾ ਕੇ ਰੱਖੋ ਫਿਲਮਾਂ ਫੁਲਮਾਂ ਲਾ ਦਿਓ ਜਾਲੀਆਂ ਜੁੜੀਆਂ ਲਾ ਦਿਓ ਕਿਉਂਕਿ ਇਲੈਕਸ਼ਨ ਦਾ ਟਾਈਮ ਆ ਸਖਤਾਈ ਬਹੁਤ ਆ ਹੈ ਨਾ ਤਾਂ ਜਿੰਨੀ ਕੁ ਆਪਾਂ ਨੌਲੇਜ ਮਿਲਦੀ ਆ ਆਪਾਂ ਤੁਹਾਨੂੰ ਦੱਸਦੀ ਦਾ ਸ਼ੇਅਰ ਕਰਦੀ ਦਾ ਤਾਂ ਸ਼ੇਅਰ ਕਰਦੀ ਦਾ ਹੁੰਦਾ ਅਤੇ ਮੇਰਾ ਭਰਾ ਗੱਡੀਆਂ ਸਿੰਪਲ ਰੱਖੋ ਇਹ ਆ ਬਾਬੇ ਚੋਸਵਾ ਬਾਬੇ ਪੀਰਾਂ ਦੀ ਜਗ੍ਹਾ ਤੁਸੀਂ ਸੁਣੀ ਵੀ ਹੋਣੀ ਆ ਬਹੁਤ ਮੰਨੀ ਪਰਵਾਨੀ ਜਗ੍ਹਾ ਆ ਯਾਰ ਇਹ ਬਹੁਤ ਭਰਿਆ ਮੇਲਾ ਲੱਗਦਾ ਇੱਥੇ ਵੀਰਵਾਰ ਨੂੰ ਜੇਠੇ ਵੀਰਵਾਰ ਨੂੰ ਤਾਂ ਇੰਨਾ ਰੱਛ ਹੁੰਦਾ ਨਾ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਕਰੋ ਦਰਸ਼ਨ ਬਾਬੇ ਉਹ ਬਾਬੇ ਪੀਰਾਂ ਦੇ ਹੈ ਦਰਸ਼ਨ ਤੁਹਾਨੂੰ ਘਰੇ ਬੈਠਿਆਂ ਨੂੰ ਮੰਜਿਆਂ 'ਤੇ ਬੈਠਿਆਂ ਨੂੰ ਕਰਾ ਦੇਣੇ ਤੁਹਾਡੇ ਭਰਾ ਨੇ ਜੈ ਬਾਬੇ ਪੀਰਾਂ ਦੇ ਹੈ ਲੈ ਮੈਂ ਰਾਣੀ ਲਾਤੀ ਹੈ ਆ ਗਿਆ ਕੋਰਟ ਕਚਹਿਰੀਆਂ 'ਚ ਕੋਰਟ ਕਚਹਿਰੀਆਂ 'ਚ ਰੱਬ ਕਿਸੇ ਨੂੰ ਪਵਾਵੇ ਨਾ ਲੈ ਬਈ ਬਾਬੇ ਉਹ ਬਲਾ ਚੋਰ ਆ ਗਏ ਆਪਾਂ ਹੈ ਮੂਡ ਆਫ ਜਿਹਾ ਕਰਕੇ ਆਇਆ ਥੋੜ੍ਹਾ ਜਿਹਾ ਜਿਹੜਾ ਕੰਮ ਯਾਰ ਕਰਨ ਗਏ ਸੀਗੇ ਥੋੜ੍ਹੇ ਜਿਹਾ ਉਹ ਤੁਹਾਨੂੰ ਹੁਣ ਦੱਸ ਨਹੀਂ ਸਕਦਾ ਮੈਂ ਉਹ ਕੰਮ ਵੀ ਜ਼ਰੂਰੀ ਗਏ ਸੀਗੇ ਕੋਈ ਇੱਦਾਂ ਦਾ ਮਸਲਾ ਹੋਇਆ ਵਾ ਕਿਸੇ ਯਾਰ ਭਰਾ ਦਾ ਅਤੇ ਹੁਣ ਆਉਣੇ ਪਏ ਵਾਪਸ ਅਤੇ ਆਪਣਾ ਹਿੰਮਤ ਭਰਾ ਪੀ ਐਨ ਬੀ ਬੈਂਕ ਵਾਲਾ ਉਹ ਵੀ ਆਪਣੇ ਨਾਲਾਂ ਦਾ 1470 ਵਾਲਾ ਹੈ ਅਤੇ ਟਾਈਮ ਹੋ ਗਿਆ ਮੇਰੇ ਵੀਰੇ ਉਹ 6:45 ਹੈ ਮੈਂ ਲੱਗਦਾ ਵੀ 7-8 ਵਜੇ ਘਬਰਾ ਤੁਰੂਗੀ ਅਤੇ ਬਾਕੀ ਹੁਣ ਕੁਝ ਜਾਂਦੇ ਹਾਂ ਦੇਖਦੇ ਕੁਝ ਖਾਣ ਪੀਣ ਨੂੰ ਸਾਨੂੰ ਲੱਭਿਆ ਹੈ ਪਾਣੀ ਦੀ ਤਾਂ ਨਹੀਂ ਲੱਗੀ ਜਾਂਦੀ ਯਾਰ ਨਹੀਂ ਲੱਗੀ ਜਾਂਦੀ ਗੱਲ ਛੱਡ ਦਿਓ ਪਕੌੜੇ ਨਾ ਖਾਓ ਯਾਰ ਗਰਮੀ 'ਚ ਪਕੌੜੇ ਨਾ ਖਾਓ ਪਕੌੜੇ ਖਾ ਕੇ ਤਾਂ ਨਾ ਬੁਰਾ ਹੀ ਹਾਲ ਆ ਪਕੌੜੇ ਸਾਰਾ ਪਲੇਟ ਭਰ ਲਈ ਸਹੀ ਗੱਲ ਆ ਜਿੰਨੇ ਪਕੌੜੇ ਪੀਣ ਉੱਨੀ ਤਾਂ ਲੱਗੇ ਘੱਟੋ ਘੱਟ 2-2.5 ਲੀਟਰ ਪਾਣੀ ਦਾ ਪੀ ਰਿਹਾ ਸਵੇਰ ਦਾ ਲੈ ਬਈ ਮਿੱਤਰਾ ਪਹੁੰਚ ਗਏ ਮੁੜ ਕੇ ਹੈ ਇਹ ਬਰਾਤ 'ਚ ਸਹੀ ਗੱਲ ਆ ਬਹੁਤ ਪੰਗਾ ਵੇ ਕਾਲੀ ਗੱਡੀ ਦਾ ਮਿੱਟ ਬਹੁਤ ਯਾਰ ਆਉਂਦਾ ਇੱਥੇ ਬਹੁਤ ਕੇਅਰ ਰੱਖਣੀ ਪੈਂਦੀ ਗੱਡੀ ਦੀ ਮਾੜੇ ਸ਼ੀਸ਼ਾ ਡਾਊਨ ਕਰੋ ਤਾਂ ਕਿ ਖੋਲ ਦੋ ਬਾਅਦ ਨਾਲੇ ਗੱਤੇ ਭਰ ਜਾਣੇ ਇਹ ਸਾਰੀ ਦਿਹਾੜੀ ਕੱਪੜਾ ਮਾਰੀ ਜਾਓ ਸਾਰੀ ਦਿਹਾੜੀ ਹੈ ਐਵਰੇਜ ਬਹੁਤ ਭਾਈ ਨੂੰ ਪੈਸੇ ਬਹੁਤ ਵੱਜਦੇ ਇਸ ਕਰਕੇ ਸ਼ੀਸ਼ਾ ਆਪਾਂ ਡਾਊਨ ਨਹੀਂ ਕਰੀਦਾ ਕਦੇ ਗੱਡੀ ਦਾ ਸਹੀ ਗੱਲ
ਲੈ ਬਈ ਸਾਡੇ ਅੱਜ ਨਾ ਫੌਜੀ ਅੰਕਲ ਦੀ ਗੱਡੀ ਆ, ਦੇਖੋ ਤਾਂ ਬਾਬੇ ਉਹ ਗੈਟਸ ਲਾਓ, ਆਈਡੀਆ ਲਾਓ ਵੀ ਕਿਹੜਾ ਮਾਡਲ ਗੱਡੀ ਹੋ ਗਈ ਹੈ ਮੇਰਾ ਭਰਾ, ਹੈਨਾ ਆਈਡੀਆ ਲਾਓ ਕਿਹੜਾ ਮਾਡਲ ਹੋ ਗਈ ਗੱਡੀ, ਕੰਡੀਸ਼ਨ ਦੇਖੋ ਅਸੀਂ ਗੱਡੀ ਦੀ, ਦੇਖੋ ਤਾਂ ਬਾਬੇ ਗੱਡੀ ਇੰਟੀਰੀਅਰ ਚੈੱਕ ਕਰੋ ਯਾਰ ਗੱਡੀ ਦਾ, ਯਾਰ ਸੰਭਾਲ ਦੀ ਗੱਲ ਆ ਦੇਖੋ ਨਾ, ਅਤੇ ਸੀਟਾਂ ਚੈੱਕ ਕਰੋ ਇੱਕ ਵਾਰ, ਦੇਖੋ ਨਾ ਛੱਤ ਛੁੱਤ ਚੈੱਕ ਕਰੋ ਇੱਕ ਵਾਰ, ਅਤੇ ਮੇਰਾ ਭਰਾ ਕਿਹੜਾ ਮਾਡਲ ਗੱਡੀ ਹੋ ਗਈ ਇਹ, ਰੂਹ ਖੁਸ਼ ਹੁੰਦੀ ਯਾਰ ਗੱਡੀ ਦੇਖ ਕੇ ਬਾਬਿਓ, ਕਰਦੀ ਪੂਰੀ ਲਿਛ ਲਿਛ ਹੈ, ਕ੍ਰਿਸਟਲ ਮੈਕ ਹੁਣ ਪਵਾਇਆ ਅੰਕਲ ਨੇ 2017 ਚ ਗੱਡੀ ਲਈ ਹੈ, ਤੇ ਮਾਡਲ ਤੁਸੀਂ ਦੱਸਣਾ ਕਿਹੜਾ ਮਾਡਲ ਹੋ ਗਈ ਗੱਡੀ, ਦੇਖੋ ਯਾਰ ਓਏ ਹੋਏ ਸੀੜੀ ਬਿਲ ਹੋਈ ਅੰਕਲ ਨੇ, ਤਾਂ ਪੈਡਲ ਪੋਟਲ ਵੀ ਦੇਖ ਲਓ ਅਤੇ ਗਿਅਰ ਦੇਖ ਲਓ, ਦੇਖੋ ਤਾਂ ਮੇਰਾ ਭਰਾ ਹੁਣ ਦੱਸਣਾ ਤੁਸੀਂ ਮੇਰਾ ਭਰਾ ਆਪਾਂ ਕਿਹੜਾ ਮਾਡਲ ਹੋ ਗਈ ਗੱਡੀ ਇਹ, ਹੈਨਾ ਬਾਕੀ ਅੱਜ ਦੇ ਟਾਈਮ 'ਚ ਇੱਦਾਂ ਦੀ ਕੰਡੀਸ਼ਨ ਦੀ ਗੱਡੀ ਬਹੁਤ ਘੱਟ ਮਿਲਦੀ ਬਾਬੇ, ਬਹੁਤ ਘੱਟ, ਤਾਕੀਆਂ ਤੁਕੀਆਂ ਦਾ ਸਾਊਂਡ ਦੇਖੋ ਗੱਡੀ ਦਾ, ਦੇਖੋ ਸਾਊਂਡ ਹੈ ਇੱਥੋਂ ਪਤਾ ਲੱਗ ਜਾਂਦਾ ਗੱਡੀ ਦੇ ਵੈਸੇ, ਹੈਨਾ ਦੇਖੋ ਦੇਖੋ ਆਹ ਚੀਜ਼ਾਂ ਦੇਖ ਖਿੱਚ ਕੇ ਖੋਲ੍ਹਦੀ, ਹਾਂ ਦੇਖ ਤਾਂ ਸਹੀ ਇੱਥੋਂ ਪਤਾ ਲੱਗਦਾ ਗੱਡੀ ਦਾ, ਬਾਕੀ ਸਵਾਦ ਆ ਗਿਆ ਗੱਡੀ ਦੇਖ ਕੇ, ਹੈਨਾ ਅੰਕਲ ਨੇ ਬਹੁਤ ਟਾਈਮ ਛੱਡਣਾ, ਬਹੁਤ ਟਾਈਮ ਦੇ ਅੰਕਲ ਨੂੰ ਨਹੀਂ ਛੱਡਣਾ ਬਰਾਤਾਂ ਲਾਉਂਦੇ, ਪਰ ਮੈਂ ਨਾ ਰਿਵਿਊ ਅੱਜ ਕੀਤਾ ਬਲੌਗ ਅੱਜ ਬਣਾਇਆ ਇਸ ਗੱਡੀ ਦਾ, ਬਹੁਤ ਟਾਈਮ ਦੇ ਆਪਾਂ ਇਕੱਠੇ ਬਰਾਤਾਂ ਲਾਉਂਦੇ ਅੰਕਲ, 2016-17 ਦੇ ਛੱਡਣਾ ਬਰਾਤਾਂ ਲਾਉਂਦੇ ਆ, ਪਰ ਰਿਵਿਊ ਹੀ ਅੱਜ ਕੀਤਾ ਮੈਂ, ਦੇਖੋ ਡਿੱਗੀ ਦੇਖੋ ਤਾਂ ਲੱਗਦੀ, ਓਏ ਹੋਏ ਹੋਏ ਇਸ਼ਕ ਹੈਗਾ ਇਸ਼ਕ, ਇਹਨੂੰ ਕਹਿ ਸਕਦੇ ਆਪਾਂ ਲਿਚ ਲਿਚ ਕਰਦੀ ਕਾਰ ਹੈ, ਦੇਖੋ ਬਾਬਿਓ ਪਤਾ ਲੱਗਦਾ ਇੱਕ ਵਾਰ, ਦੱਸਿਓ ਮੇਰਾ ਭਰਾ ਕਿਹੜਾ ਮਾਡਲ ਗੱਡੀ ਹੋ ਗਈ ਹੈ, ਦੇਖਣਾ ਭਰਾਵਾਂ ਦਾ ਗੈਟਸ ਆਈਡੀਆ। ਲੈ ਵੇ ਮਿੱਤਰਾ ਸਮਾਪਤੀ ਹੋ ਗਈ ਆ, 6:30-7:30 ਹੋ ਗਏ ਆ, ਆਪਾਂ ਸਾਨੂੰ ਐਂ ਲੱਗਦਾ ਸੀ ਵੀ ਰਾਤ ਨੂੰ ਤਾਰੇ ਨਿਕਲੇ ਅਤੇ ਇਹਨਾਂ ਨੇ ਜਾਣਾ ਹੈ, ਪਰ ਨਹੀਂ ਤਾਰਿਆਂ ਤੋਂ ਪਹਿਲਾਂ ਸੂਰਜ ਦੇ ਹੁੰਦੇ ਹੁੰਦੇ ਵਾਪਸੀ ਹੋਣ ਲੱਗੀ ਆ, ਐਂ ਮਤਲਬ ਭਾਈ ਤੁਸੀਂ ਤਾਂ ਕਹਿੰਦੇ ਤਾਰੇ ਨਿਕਲੇ ਅਤੇ ਇਹਨਾਂ ਨੇ ਜਾਣਾ, ਪਰ ਟਾਈਮ ਸਿਰ ਤੁਰ ਪਏ ਬੰਦੇ, ਹੈ ਮੈਨੂੰ ਵੀ ਐਂ ਸੀ ਮੈਂ ਕਿਹਾ ਚੰਦ ਨਿਕਲੇ ਤਾਂ ਜਾਊਗੇ, ਪਰ ਨਹੀਂ ਤੁਰ ਪਿਆ ਰਾਣੀਆਂ ਹੈ, ਅੱਜ ਇੱਕ ਸਾਡੇ ਨਾਲ ਕ੍ਰਿਸਟਲ ਸੀ ਇੰਨੀ ਭਰਾਲੀ ਹੈ, ਬਾਕੀ 4 ਸਾਡੀਆਂ ਨੋਵਾ ਸੀਗੀਆਂ ਹੈ, ਉਹ ਵੀ ਨੋਵਾ ਹੀ ਹੈ ਕਿਸਮ ਦੀ, ਤੇ ਪਹਿਲੀ ਗੱਡੀ ਭਰ ਲਈ ਹੈ ਸਾਡੇ ਠੇਕੇ ਦਾ ਭਰਾ ਨੇ ਹੈ 92-33, ਅਤੇ ਦੂਜੀ ਭਰਾਂਗੇ ਆਪਾਂ 96-45 ਹੈ, ਤੀਜੇ ਨੰਬਰ 'ਤੇ ਦੇਖੋ ਕਿਹੜਾ ਭਰਾ ਆਉਂਦਾ ਹੈ, ਸਵਾਰੀ ਆ ਗਈ ਆਪਣੀ ਹੈ, ਆਹੀ ਆਪਣੇ ਸਵੇਰੇ ਆਏ ਸੀਗੇ, ਲੈ ਵੇ ਮਿੱਤਰਾ ਕੰਮ ਨਿਬੜ ਗਿਆ ਹੈ, ਬੰਦੇ ਆਉਂਦੇ ਆ ਮੈਂ ਕਿਹਾ ਬਿਠਾ ਕੇ ਨਿਕਲੀਏ ਹੈ, ਅਤੇ ਮੇਰੇ ਨਾਲ 3 ਕੁ ਬੰਦੇ ਬਹਿ ਗਏ, ਬਸ 4 ਹੋਰ ਬੈਠਣੇ ਆ, ਫਿਰ ਆਪਾਂ ਨਿਕਲ ਪੈਣਾ ਇੱਥੋਂ ਹੈ, ਰਾਣੀ ਲਿਚ ਲਿਚ ਕਰਦੀ ਖੜੀ, ਰਾਣੀ ਲਿਚ ਲਿਚ ਹੈ, ਤਿਆਰ ਪਰ ਤਿਆਰ ਹੈ, ਚੜ੍ਹਦੀ ਹੈ 7:38 ਦੇ ਦਿਨ, ਦੇਖੋ ਕਿੰਨਾ ਚੜ੍ਹਿਆ, ਸੱਚੀ 7:38 ਹੋ ਗਏ, ਟਾਈਮ ਗਲਤ ਆ, 7:07 ਹੋਏ ਇਹ ਕਿੱਦਾਂ ਇੱਥੇ ਗਲਤ ਆ ਫਿਰ, ਬਾਬਾ 40 ਮਿੰਟ ਉੱਪਰੇ ਕੀਤਾ ਤੂੰ, ਇਹ ਕੀ ਕਰ ਛੱਡਿਆ, ਮੈਂ ਆਪਣੇ ਭਰਾਵਾਂ ਨੂੰ ਝੂਠ ਬੋਲਣ ਰਿਹਾ ਹੈ, ਲੈ ਵੇ ਮਿੱਤਰਾ 7:07 ਦੇ ਕਹਿੰਦੇ ਮੇਰੇ ਵੀਰੋ ਪਹੁੰਚ ਗਏ ਬੰਦੇ ਛੱਡਦੇ ਹੈ, 2 ਗੱਡੀਆਂ ਸਾਡੀਆਂ ਆ ਗਈਆਂ, 3 ਗੱਡੀਆਂ ਰਹਿ ਗਈਆਂ,
ਕ੍ਰਿਸਟਾ ਚ ਫੀਲ ਤਾਂ ਵੱਖਰਾ ਹੀ ਹੈ ਬਾਬੇ, ਹੈ ਇਸ਼ਕ ਜਗਾਏ ਰਹਿੰਦੀ ਕ੍ਰਿਸਟਾ ਦਾ, ਹੈ ਜੋ ਮਰਜ਼ੀ ਰੱਖੋ ਠੰਡੀਆਂ ਬੋਤਲਾਂ, ਹੈ ਜੇ ਕਿਤੇ ਟੂਰ 'ਤੇ ਜਾਣਾ ਹੈ ਦੋ ਬੋਤਲਾਂ ਭਰ ਕੇ ਰੱਖੋ ਪਾਣੀ ਦੀਆਂ, ਹੈ ਏ ਸੀ ਲਾ ਕੇ ਠੰਡੀਆਂ ਲਿਛ ਲਿਛ ਕਰਦੀਆਂ ਜਾਂਦੀਆਂ ਬੋਤਲਾਂ, ਹੈ ਇਹਦਾ ਸਵਾਦ ਲੱਗਿਆ ਯਾਰ ਅੰਦਰੋਂ ਬਾਬੇ ਕ੍ਰਿਸਟਾ ਦਾ। ਗੱਲਬਾਤ ਯਸ ਆਹ ਚੀਜ਼ ਬੜੀ ਘੈਂਟ ਲੱਗਦੀ ਹੈ ਬਾਬੇ ਦੇ ਮੈਨੂੰ, ਜਾਂ ਨਾ ਬਾਬੇ 130-140 ਕਿਤੇ ਜਾ ਕੇ ਆਹ ਸੋਚ ਦੱਬਦੇ ਹਾਂ ਪਾਵਰ ਵਾਲਾ, ਇੱਕ ਉਹਨਾਂ ਝੂਟਾ ਦਿੰਦੀ ਪਿੱਛੇ ਨੂੰ, ਓਏ ਹੋਏ ਫਿਰ ਤਾਂ ਕਹਿੰਦੇ ਛੱਡ ਦੇ ਮੈਨੂੰ, ਮੈਂ ਹੀ ਮੈਂ ਹਾਂ ਮੈਂ ਹੀ ਮੈਂ ਹੈ ਇਹ 'ਚ, ਜੇ ਤੁਸੀਂ ਐਵਰੇਜ ਲੈਣੀ ਹੈ ਨਾ ਦਬਣ ਲਾਪਾਂ ਦੀ ਇੱਕੋ 'ਚ। ਪਿਕਅਪ ਬਹੁਤ ਪਾਤੀ, ਚਲੋ ਕਹਿਣ ਨੂੰ ਹੈਗੀ ਇਨੋਵਾ ਜੀ ਅਪਗ੍ਰੇਡ ਮਾਡਲ ਇਨੋਵਾ ਦਾ, ਪਰ ਪਿਕਅਪ ਬਾਬੇ ਹੋਏ ਹੋਏ ਟੱਚ ਬੋਰਡ ਪਿਕਅਪ ਸਿਰਾ ਮਾਹੌਲ ਸਿਰਾ। ਹੁਣ ਮੈਂ ਕਿਹਾ ਪੇਮੈਂਟ 6 ਮਿੰਟ ਦੇਖਦੇ ਹਾਂ ਕਿਆ ਹਿਸਾਬ ਦਾ। ਬਾਕੀ ਮੇਰੇ ਵੀਰੋ ਲੋਕਲ ਐਵਰੇਜ ਕਰ ਰਹੀ ਹੈ 10 ਪੁਆਇੰਟ ਦਿੰਦੀ ਹੈ, ਯਾਨੀ 10 ਦੀ ਐਵਰੇਜ ਕਰਦੀ ਹੈ, 10 ਕਹਿੰਦੀ ਯਾਰ ਆਹ ਕਰਦੀ ਹੈ ਲੋਕਲ, ਹੈ ਕੋਈ ਫਰਕ ਨਹੀਂ ਯਾਰ ਐਵਰੇਜ ਆ ਇਨੋਵਾ ਅਤੇ ਕ੍ਰਿਸਟਾ ਦਾ ਸੇਮ ਹੀ ਐਵਰੇਜ ਆ ਬਾਬੇ, 10 ਦੀ ਇਹ ਕਰਦੀ ਹੈ 10 ਦੀ ਉਹ ਕਰਦੀ ਹੈ, ਇਹ ਯਾਨੀ ਬੋਲ ਕੇ ਦੱਸਦਾ ਦੀ ਆ, ਉਹ ਸਾਨੂੰ ਦਿਮਾਗ ਨਾਲ ਸਮਝਣਾ ਪੈਂਦਾ ਹੈ। ਆਹ ਕੰਮ ਬੜਾ ਭੈੜਾ ਲੱਗਦਾ ਯਾਰ, ਚਲੋ ਠੇਕੇਦਾਰ ਵਧੀਆ ਹੋਣਾ ਚਾਹੀਦਾ, ਗੱਡੀ ਪਹਿਲਾਂ 'ਚੋਂ ਤੁਰੇ ਉੱਥੇ ਪੈਸੇ ਨਾਲ ਦੀ ਨਾਲ ਦੇ ਕੇ ਨਾਲ ਦੀ ਨਾਲ ਤੁਰ ਜਾਵੇ, ਜੇ ਹਨੀ ਨੂੰ ਠੇਕੇਦਾਰ ਬਣਾਇਆ ਕਰਨਾ ਨਾ ਹਨੀ, ਤਾਂ ਕੰਮ ਇੱਕ ਕਰਿਆ ਕਰਨਾ, ਸੁਧਾਰ ਕਰਨਾ ਆਪਾਂ ਆਪਣੇ ਟੈਕਸੀ ਲੈਣ 'ਚ, ਸੁਧਾਰ ਕਰੋ ਪਹਿਲਾਂ 'ਚੋਂ ਜਿਹੜੀ ਗੱਡੀ ਘਰ ਨੂੰ ਆਈ ਗਈ ਪੈਸੇ ਦੇ ਕੇ ਬਸ ਘਰ ਨੂੰ ਜਾ, ਇੱਥੇ ਖੜਨ ਦੀ ਲੋੜ ਨਾ ਪਵੇ ਜਿੱਦਾਂ ਖੜੇ ਆ ਬਾਬੇ। ਆਹ ਕੰਮ ਇੰਨਾ ਭੈੜਾ ਲੱਗਦਾ, ਇਹਨਾਂ ਨੇ ਪੈਸੇ ਲਾ ਕੇ, ਜਿੱਦਣ ਮੇਰੀ ਬਰਾਤ ਹੈ ਮੈਂ ਤੁਹਾਨੂੰ ਪੈਸੇ ਸਵੇਰ ਨੂੰ ਦੇ ਕੇ ਗੱਡੀਆਂ ਤੇਲ ਪਵਾ ਕੇ ਫਿਰ ਤੋੜਨੀਆਂ, ਇੱਦਾਂ ਚਾਹੀਦਾ ਭਾਈ ਹਿਸਾਬ ਤਾਂ। ਬਿਲਕੁਲ ਪਾਣੀ ਦਾ ਟੈਂਕੀ ਵੀ ਹੁਣੇ ਫੁੱਲ ਕਰਾ ਦੇ ਭਾਈ, ਇੱਕੋ ਵਾਰ ਕਰਾ ਦੇਣੀ, ਮੈਂ ਲੈਟਾਂ ਨਹੀਂ ਗਿਆ, ਮੈਂ ਮਾੜ ਗਿਆ ਥੱਲੇ। ਇਹਨਾਂ ਨੇ ਪੈਸੇ ਲਾ ਕੇ ਹੁਣ 20-20 ਲੱਖ ਰੁਪਏ ਲਾ ਕੇ ਫਿਰ ਵੀ ਯਾਰ ਇੱਥੇ ਖੜਨਾ ਆ 2-2 ਘੰਟੇ, ਫਾਇਦਾ ਕਿਆ ਯਾਰ ਰਸੀਦ ਆ ਯਾਰ, ਆਹ ਕੰਮ ਬਹੁਤ ਯਾਰ ਗਲਤ ਜਿਹਾ ਲੱਗਦਾ। ਲੈਵਰ ਰਾਣੀਆਂ ਲਿਛ ਲਿਛ ਕਰਦੀਆਂ ਖੜੀਆਂ, ਹੈ ਹਨੀ ਭਰਾ ਲਈ ਕ੍ਰਿਸਟਾ ਬਲਿਊ ਲਾਈਟਾਂ ਥੱਲੇ ਲਾਈਆਂ, ਦੱਸਿਓ ਤਾਂ ਕਿੱਦਾਂ ਲੱਗਦੀਆਂ, ਘੈਂਟ ਆ ਯਾਰ ਸਿਰਾ ਮੋਰ ਇੱਧਰ, ਤੁਹਾਨੂੰ ਪਤਾ ਹੀ ਹੈ ਪਿੰਕੋ ਪਿੰਕ ਹੀ ਹੋਇਆ ਕੰਮ, ਹੈ ਪਿੰਕੀ ਮੋਗੀ ਵਾਲੀ, ਅਤੇ ਇੱਧਰ ਸਕੋਰਪੀਓ ਇਹ ਵੀ ਪਿੰਕੀ ਮੋਗੀ ਵਾਲੀ ਹੈ, ਅਤੇ ਉਹ ਜੈਲੋ ਭਰਾ ਲਈ ਹਿੰਮਤ ਭਰਾ ਲਈ ਹੈ। ਲੈ ਮਿੱਤਰਾ ਹੈ ਇੱਕੋ ਜਿਹੇ ਵੱਜਦੇ ਫਿਰ ਸਿਰ ਪੂਰੇ, ਹੈ ਜਗਾਉਂਦਾ ਲੈ ਵੀ ਮਿੱਤਰਾ ਹਿਸਾਬ ਤਾਂ ਹੋ ਗਿਆ, ਮਾਇਆ ਆ ਗਈ ਹੈ ਹੁਣ, ਚੱਲੇ ਮਾਇਆ ਮਾਇਆ ਹੋ ਗਈ ਹੁਣ ਚੱਲੇ ਘਰਾਂ ਨੂੰ, ਲੈ ਬਾਈ ਖੁਸ਼ੀ ਦਾ ਮਾਹੌਲ, ਮਨ ਲਾਇਆ ਲਾਈ ਦੁੱਖ ਰੁੱਕ ਕੇ, ਲੈ ਲੈ ਮੁੰਡੇ ਖੁਸ਼ ਹੋ ਗਏ, ਚਲੋ ਚੱਲੀ ਫੋਟੋ ਕਰਾਂ। ਲੈ ਵੀ ਮਿੱਤਰਾ ਫਾਈਨਲੀ ਹਿਸਾਬ ਤਾਂ ਹੋ ਗਿਆ ਹੈ, 8:30 ਹੋ ਗਿਆ ਅਤੇ ਹੁਣ ਚੱਲੇ ਹਾਂ ਯਾਰ ਹੁਣੀ ਘਰ ਨੂੰ, ਹੈ ਕਿਉਂਕਿ ਗਰਮੀ ਵਾਲੀ ਯਾਰ ਬਰਾਤ, ਗਰਮੀ ਬੜੀ ਗਰਮੀ ਅਸੀਂ ਕੱਢੀ, ਗਰਮੀ ਵਾਲੀ ਬਰਾਤ ਆ, ਹੈ ਗਰਮੀਆਂ ਦੀ ਪਹਿਲੀ ਬਰਾਤ ਆ, ਬੜੀ ਔਖੀ ਦਿਹਾੜੀ ਕੱਢੀ, ਤਾਂ ਮੈਂ ਕਿਹਾ ਯਾਰ ਪੈਸੇ ਲੈ ਕੇ ਚੱਲੀਏ, ਕਿਉਂਕਿ ਇਹਨਾਂ ਦਿਨਾਂ 'ਚ ਹਰੇਕ ਨੂੰ ਯਾਰ ਲੋੜ ਹੁੰਦੀ ਪੈਸਾ ਕਿਸੇ ਕੋਲ ਨਹੀਂ ਹੁੰਦਾ ਇਹਨਾਂ ਦਿਨਾਂ 'ਚ, ਕਿਉਂਕਿ ਖਰਚੇ ਖੁਰਚੇ ਹੋ ਜਾਂਦੇ, ਹੁੰਦੇ ਕੰਮ ਸੀਗਾ ਨਹੀਂ, ਹੁਣ 8-9 ਦਿਨ ਹੋ ਗਏ ਸੀ ਵਿਹਲੇ ਨੂੰ, ਹੈ ਨਾ, ਤਾਂ ਕਰਕੇ ਮੈਂ ਕਿਹਾ ਯਾਰ ਜਿਹੜੇ ਪੈਸੇ ਲੈ ਜਾਈਏ ਤਾਂ ਉਹਦੇ ਨਾਲ ਦੀ ਰੀਸ ਨਹੀਂ, ਫਿਰ ਪਤਾ ਨਹੀਂ ਕਦ ਮਿਲਣੇ ਆ, 5 ਦਿਨਾਂ 10 ਦਿਨਾਂ ਨੂੰ ਮਹੀਨਾ ਵੀ ਲੱਗ ਸਕਦਾ, ਇਹਨੂੰ ਬਿਹਤਰ ਲੈ ਕੇ ਚੱਲੀਏ, ਘੰਟਾ ਬਹਿ ਲਈਏ, ਘੰਟਾ ਬਹਿਣਾ ਪੈ ਗਿਆ ਸਾਨੂੰ, ਪਰ ਪੈਸੇ ਹੁਣ ਲੈ ਲਏ ਆਪਾਂ, ਹੈ ਹੁਣ ਚੱਲੇ ਹਾਂ। ਹਨੀ ਵਾਲੀ ਕ੍ਰਿਸਟਾ ਦਾ ਮੈਂ ਰਿਵਿਊ ਤਾਂ ਨਹੀਂ ਕੀਤਾ, ਹਨੀ ਕਹਿੰਦਾ ਨਾ ਹਾਲੇ ਮੈਂ ਤਿਆਰ ਕਰਾਉਣੀ ਹੈ ਗੱਡੀ ਵਧੀਆ ਤਰੀਕੇ ਨਾਲ, ਕੁਛ ਚੇਂਜਸ ਕਰਾਉਣੀ ਆ, ਅਤੇ ਗੱਡੀ ਬੜੀ ਘੈਂਟ ਯਾਰ, 19 ਦੇ ਲਾਸਟ ਦੀ 20 ਮਾਡਲ ਗੱਡੀ ਆਉਂਦੀ ਹੈ ਲਿਆਉਂਦੀ ਕ੍ਰਿਸਟਾ, ਹੈ ਨਾ, ਅਤੇ ਦਿਓ ਮੇਰਾ ਭਰਾ ਮੁਬਾਰਕਾਂ ਹਨੀ ਨੂੰ ਸਾਰੇ, ਗੱਡੀ ਵਿੱਚ ਕਰਦੀ ਹੈ ਆਪਣੇ ਧੀਰੇ ਭਰਾ ਦੀ ਡੈਰੀ, ਹੈ ਰੱਚ ਪੂਰਾ ਪੈਂਦਾ, ਪਰਮਾਤਮਾ ਚੜ੍ਹਦੀ ਵਿੱਚ ਰੱਖੇ, ਇੱਦਾਂ ਕੰਮ ਚਲਾਵੇ ਢਿੱਲੋ ਦਾ, ਹੈ ਉਹ ਘੁੰਮਦਾ ਨੀਲੀ ਟੀ ਜਲ ਜਾਣਾ ਢਿੱਲੋ ਸਾਡਾ। ਅਤੇ ਬਾਕੀ ਮੇਰਾ ਭਰਾ ਦੱਸਿਓ ਯਾਰ ਕਿਵੇਂ ਦਾ ਰਿਹਾ ਅੱਜ ਦਾ ਬਲੌਗ, ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਅਤੇ ਵੀਡੀਓ ਕਰਿਓ ਲਾਈਕ, ਹੈ ਅਤੇ ਬਾਕੀ ਮਿਲਦੇ ਹਾਂ ਕਿਸੇ ਨੈਕਸਟ ਬਲੌਗ 'ਚ ਖਰੇ ਜਿਹੇ ਕੰਟੈਂਟ ਦੇ ਨਾਲ, ਹੈ ਜਦ ਤੱਕ ਕਰ ਲਏ ਮੇਰਾ ਭਰਾ, ਸਤਿ ਸ਼੍ਰੀ ਅਕਾਲ ਬਾਬਿਓ, ਹੈ।